ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube ਚੈਨਲ ਖੁਸ਼ੀ ਲਰਨਿੰਗ ਅਕੈਡਮੀ ਦੇ ਵਿੱਚ। ਹੁਣ PSSB ਸਟੈਨੋਗ੍ਰਾਫਰ ਸਕਿੱਲ ਟੈਸਟ ਦੀ ਡੇਟ ਆ ਗਈ ਹੈ ਜੀ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਕਰਕੇ ਤੁਸੀਂ ਜ਼ਰੂਰ ਇਸ ਨੂੰ ਡਿਟੇਲਸ ਦੇ ਵਿੱਚ ਦੇਖੋ। ਲਿਖੋ ਜੀ, ਇਹਨਾਂ ਨੇ ਜਿਹੜੀਆਂ ਵੀ ਪੋਸਟਾਂ ਕੱਢੀਆਂ ਸੀ ਉਹਨਾਂ ਦੀਆਂ ਜਿਹੜਾ ਤੁਹਾਡਾ ਸਕਿੱਲ ਟੈਸਟ ਹੈ ਜੀ ਉਹ ਹੋਵੇਗਾ 26 ਜੂਨ 2026 ਨੂੰ। ਅਤੇ ਇਸ ਦੇ ਨਾਲ ਹੀ ਇਹਨਾਂ ਨੇ ਹਦਾਇਤਾਂ ਵੀ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ ਕਿ ਟੈਸਟ ਦੇ ਵਿੱਚ ਕਿਹੜੀਆਂ ਹਦਾਇਤਾਂ 'ਤੇ ਤੁਸੀਂ ਧਿਆਨ ਰੱਖਣਾ ਹੈ। ਹੁਣ ਇਹਨਾਂ ਨੇ ਪਹਿਲਾ ਪੁਆਇੰਟ ਇਹ ਦੱਸਿਆ ਹੈ ਜੀ, ਘੱਟੋ ਘੱਟ ਯੋਗਤਾ ਦਾ ਮਾਪਦੰਡ। ਹੁਣ ਤੁਹਾਡੇ ਕੋਲ 50 ਸ਼ਬਦ ਪ੍ਰਤੀ ਮਿੰਟ ਦੀ ਕੁਆਲੀਫਾਈਂਗ ਸਪੀਡ ਹੋਣੀ ਚਾਹੀਦੀ ਹੈ। ਉਸ ਦੇ ਨਾਲ ਹੀ 8 ਗਲਤੀਆਂ ਦੇ ਨਾਲ 15 ਸ਼ਬਦ ਪ੍ਰਤੀ ਮਿੰਟ ਦੀ ਟਰਾਂਸਕ੍ਰਿਪਸ਼ਨ ਸਪੀਡ ਲਈ ਜਾਏਗੀ। ਇੱਥੇ ਤੁਸੀਂ ਧਿਆਨ ਦੇਣਾ ਹੈ ਜੀ ਕਿ ਡਿਕਟੇਸ਼ਨ ਲਈ ਟੈਸਟ ਵਾਲੇ ਪੈਰੇ ਦੀ ਲੰਬਾਈ 200 ਸ਼ਬਦਾਂ ਦੀ ਹੋਵੇਗੀ ਅਤੇ ਜਿਸ ਵਿੱਚ ਸਿਰਫ ਇੱਕ ਪੈਰੇ ਦੇ ਰੂਪ ਵਿੱਚ ਹੀ ਉਸ ਨੂੰ ਦਿੱਤਾ ਜਾਵੇਗਾ। ਨੈਕਸਟ ਹੈ ਜੀ, ਤੁਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਇਸ ਦੇ ਵਿੱਚ ਸਾਰਿਆਂ ਨਾਲੋਂ ਜ਼ਰੂਰੀ ਚੀਜ਼ਾਂ ਹਨ ਟਾਈਪਿੰਗ ਦੇ ਵਿੱਚ ਜੀ, ਜਿਹੜੀਆਂ ਆਪਾਂ 5 ਗਲਤੀਆਂ ਕਰਦੇ ਹਾਂ ਅਤੇ 5 ਗਲਤੀਆਂ ਕਦੇ ਵੀ ਤੁਸੀਂ ਨਹੀਂ ਕਰਨੀਆਂ ਤਾਂ ਜੋ ਤੁਸੀਂ ਸਟੈਨੋਗ੍ਰਾਫਰ ਸਕਿੱਲ ਦਾ ਟੈਸਟ ਜਿਹੜਾ ਆ ਉਹ ਕੁਆਲੀਫਾਈ ਕਰ ਸਕੋ। ਫਸਟ ਹੈ ਜੀ, ਤੁਸੀਂ ਰੋਜ਼ ਇਸ ਦੀ ਪ੍ਰੈਕਟਿਸ ਕਰੋ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਰੋਜ਼ ਪ੍ਰੈਕਟਿਸ ਦੇ ਨਾਲ ਤੁਹਾਡਾ ਜਿਹੜਾ ਆ ਸ਼ੋਰਟ ਹੈਂਡ ਡਿਕਟੇਸ਼ਨ ਅਤੇ ਟਾਈਪਿੰਗ ਦੀ ਪ੍ਰੈਕਟਿਸ ਜਿਹੜੀ ਆ ਤੁਹਾਡੀ ਇੰਨੀ ਕੁ ਮਜ਼ਬੂਤ ਹੋਣੀ ਚਾਹੀਦੀ ਹੈ ਕਿ ਤੁਹਾਡੀ ਐਕੂਰੇਸੀ ਦੀ ਸਪੀਡ ਬਹੁਤ ਵਧੀਆ ਆਵੇ, ਕਿਉਂਕਿ ਗਲਤ ਵਰਡਸ ਜਿਹੜੇ ਆਪਾਂ ਸਾਡੇ ਜਿਹੜੇ ਨੇ ਮਾਰਕਸ ਕਟਵਾ ਸਕਦੇ ਨੇ। ਇਸ ਦੇ ਨਾਲ ਹੀ ਮੌਕ ਟੈਸਟ ਲਗਾਓ, ਟਾਈਮ ਮੈਨੇਜਮੈਂਟ ਕਰੋ, ਟਾਈਮ ਮੈਨੇਜਮੈਂਟ 'ਤੇ ਫੋਕਸ ਰੱਖੋ, ਇਹ ਬਹੁਤ ਜ਼ਰੂਰੀ ਆ। ਲਗਾਤਾਰ ਪ੍ਰੈਕਟਿਸ ਬਹੁਤ ਜ਼ਰੂਰੀ ਆ ਤਾਂ ਜੋ ਤੁਸੀਂ ਜਿਹੜਾ ਸਕਿੱਲ ਟੈਸਟ ਆ ਉਹ ਕੁਆਲੀਫਾਈ ਕਰ ਸਕੋ। ਅਗਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਿੰਦੀ ਹਾਂ ਕਿ ਜਿਹੜੀ ਤੁਹਾਡੀ ਟਾਈਮਿੰਗ ਹੈ ਉਹ 4 ਮਿੰਟ ਦੀ 20 ਮਿੰਟ ਦੀ ਇਹਦੇ ਵਿੱਚ ਦੱਸੀ ਗਈ ਹੈ। ਕਿੰਨੇ ਸ਼ਬਦ ਲਿਖਣੇ ਹਨ ਇਹ ਸਾਰਾ ਕੁਝ ਹੈ। ਅਤੇ ਤੁਸੀਂ ਆਪਣਾ ਜਿਹੜਾ ਸਕਿੱਲ ਟੈਸਟ ਹੈ ਜੀ ਉਹ ਜ਼ਰੂਰ ਦੇ ਕੇ ਆਓ 26 ਜੂਨ 2026 ਨੂੰ। ਅਤੇ ਇਸ ਦੇ ਨਾਲ ਹੀ ਇਹਨਾਂ ਨੇ ਸਾਰੇ ਕੀਵਰਡਸ ਜਿਹੜੇ ਹੁੰਦੇ ਨੇ ਉਹ ਦੱਸੇ ਨੇ ਕਿ ਕਿੱਦਾਂ ਤੁਸੀਂ ਲਿਖ ਸਕਦੇ ਆ, ਅਤੇ ਇਹਨਾਂ ਦਾ ਧਿਆਨ ਜ਼ਰੂਰ ਰੱਖਣਾ। ਆਪਣੀ ਪ੍ਰੈਕਟਿਸ ਨੂੰ ਜਾਰੀ ਰੱਖੋ। ਅਜੇ ਵੀ ਤੁਹਾਡੇ ਕੋਲ 7 ਤੋਂ 8 ਦਿਨ ਪਏ ਹਨ। ਅਤੇ ਧੰਨਵਾਦ ਜੀ, ਮੇਰੀ ਚੈਨਲ ਨਾਲ ਜੁੜੇ ਰਹੋ।